हेलो मुंडियो, की हाल चाल, सत श्री अकाल। वेलकम मैं तुहाडा सारिआं दा ईवल सो गेमर यूट्यूब चैनल, तुहाडा अपना चैनल। स्वागत आया तुहाडा सारिआं दा 3 हफ्तिआं बाद अपने चैनल ते। कईआं नूं लगदा वी चैनल गुम सुम हो गया, पता नहीं कित्थे चल गया, हुण नहीं आंदा, बट भाई इदां कदी हो सकदा है। जिन्हां नूं नहीं पता, मैं दसणा चाहुंदा कि मेरा पीसी मेंटेनेंस लई गया होया सीगा, तां करके 2 तों 3 वीक लग गए। तो अज मैनू आया पी सी, तो फिर मैं एक शॉट पा के, तो मैं कहा चलो वीडियो बना लिए तो कर लिए एडिट, क्योंकि 3 हफ्ते तो कुछ नहीं पाया से, क्योंकि मेरे को पी सी नहीं, तो मैं किस चीज़ की माना। मैं पोल भी पाया इंस्टाग्राम से, बाई द वे इंस्टाग्राम या तो डिस्कॉर्ड से हले तक जिन्हें फॉलो नहीं किया तो थले डिस्क्रिप्शन च लिंक आ, इंस्टाग्राम पर जाके फॉलो कर लो, क्योंकि उत्थे सारे अपडेट्स मैं दिंदा रहना हरेक चीज़ दे, भाई वीडियो किवें आऊ किवें नहीं आऊ, है ना, सारे अपडेट्स मैं उत्थे दिंदा रहना। बाकी तुहानू दसूंगा पी सी नूं की होया सीगा मेरे नूं, क्यों इन्ने टाइम तो मैं रेगुलर नहीं रहा। तो बाकी अज की वीडियो सोना लिखा 60 जो कि बनाया अपने बैंस कमल बैंस ने, सीके गेमर ने, तो मॉडल अपना तुम्हें पता ही है किस बाई का। अज की वीडियो असी उसी चीज़ की टेस्टिंग करेंगे। बाकी जो ट्रैक्टर तुम देख ही सकते हो इन्हों हॉलैंड छड़ के, क्योंकि ये पंकज बाई का वा। बाकी चैनल के जिन्हें भी ट्रैक्टर वो सारे फ्री दिए गए हैं, तो यदा भी एक गोल रखा तो तुम दसागे गोल। वीडियो करते हैं आप जल्दी जल्दी स्टार्ट, तो इंट्रो तो बाद तुम सारा कुछ दसते हैं। चलो करते हैं वीडियो स्टार्ट। तो भाई एक थोड़ा चक्कर ये भी है, जी तुम मैं 3 हफ्ते बाद बनाई ना, मैं तो थोड़ा भुल भी गया मोड्स बारे कि होंगे कि मैं पता नहीं कि बाय करके ऑलरेडी रखे हुए हैं। फिलहाल तुम सोना लिखा 60 दिखा दें ओरिजिनल शो। इस तो पहले पंकज बाई का भी यूज़ किया, मोड बहुत वधिया सीगा 4x4, तो इसी करके इन्हें मैं सिंपल रखिया। तो जो मैं शॉर्ट अपलोड किया तो सारे बाइया ने मैंने यही किया कि इन सिंपल ही रखी, सो इस करके सिंपल ही आप रख के बाय करके, तो वाज तुम देख सकते हो साउंड मैं इंस्टॉल की बहुत वधिया चली यार, बट हूँ नहीं मैं वो ज़्यादा यार बहुत तिखी हो जाती लंबे टाइम लिए नहीं चला आती, इस करके मैं पुरानी पाती हूँ। बस शॉर्ट अपलोड करना सगा तो मैं साउंड थोड़ी जी बधा के, थोड़ी साउंड तुम्हें पता ही है बाकी सारा। तो आह देख लो ट्रैक्टर तुहाडे सामने ओरिजिनल शो, तो गेमर एक्स बाई तो तुम्हें पता 3D मॉडल GTA 5 वाला वा, तो उन्होंने आन जाता, तो बनाया अपना कटो आर्ट सीके ने किया, क्योंकि कई ने कहना कि भाई तू गेमर नहीं क्रेडिट दिता, तो भाई उन्होंने इन्ना कोई चक्कर नहीं अपने भरावान वाली गल आने में, उधर भी रौला ना पाओ कि भाई तू उन्हें मेग्रेड नहीं दिता, वो भाई अपने नाल सीधी गल है, ठीक है। तो कमल बैंस ने सीके गेमर ने कन्वर्ट किया, ट्रैक्टर की स्पीड 25 रखी थोड़ी जी, उन्हें मैंने इस चीज़ का थोड़ा होया कि यार बहुत स्पीड घट आ, 25 तो कि स्लो आ, तो धुआं तो बाबे सिरा ही कटता, साउंड तुम ये सुन लियो तुहाडे कोल जदों आऊगा, ये असं तुम्हें देवे। फिलहाल मेरे चैनल के कुछ 1290 सबसक्राइबर ने, तो असं 1400 सबसक्राइबर से तुम दे देंगे, तो कुछ 120 सबसक्राइबर ने, तो उस तो बाद एक स्पैशल चीज़ भी आने वाली है, बस 2-3 दिनों मे भी 2-3 दिन तो नहीं कह सकता, थोड़ी जी वीडियो रेगुलर हो जाए कुछ, तो जो तो फिर वो चीज़ आ गई यार सिरा ही आ चीज़ का, तुम देख के रन दे आ भाई की चीज़ आ, मैं तो देखा मैं कहना भुल गया कि कहें भाई इनू कल्टीवेटर कलोअर, तो ये यार ये तो 6 मीटर वाले नहीं खिंच पाता, खिंचा खिंचा नहीं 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 तो चक के होया नहीं यार इन्ना कम, तो यार हिलता कहते है 6 मतलब, तो थोड़ा कहता सब सी कि थोड़ी जी सैटिंग करने वाली है कि रुके वीडियो पाई, बट मेरे कोई चीज़ सी नहीं, इस करके मैं यदी पाती, बाकी ये तो औखा ही है यार, छड़ दो रह दो ना उतार दने आपू एम ही साक खराब होगी, इन उतार दें। तो सीके ने मैंने कहा भी सी सैटिंग करने वाली वेट कर, वो भी थोड़ा बिजी जहा, बट मैं चलो कोई नहीं मेरे को होर भी है नहीं, क्योंकि फोर्ड की गल की सूँ मैं फोर्ड के अंश भी भाई थोड़ा जहा बिजी चल रहा, असल बीमार बमूर आ, फोर्ड उधरों भी थोड़ा रेडी होना रहा वा, तो मैं चल कोई चक्कर नहीं सोना लिखा दी पा दें जिमें का भी हो, बाकी जो तक तू मिलेगा तुम सारे पता मोड ऑलमोस्ट सैट हो ही जाते, बट कराऊंगा सैट यार, हुक्का तो बहुत ज़्यादा पंगा, इतना शेक कर दो कि शेक कर दे कि चलना ना। तो बाकी जिन्हें बइया ने भाई मैंने सपोर्ट की, मैं कह सकता बहुत ज़्यादा ही सपोर्ट आई, जब मैं वीडियो 3 हफ्ते तो नहीं पाइया, थैंक यू वेरी मच जिन्होंने बइया ने मैसेज करके भी किया कि भाई वीडियो पाओ, जिन्होंने नहीं किया चलो भी बिजी हो गए कितने उन्हें काम सारे होंगे आ, तो जिन्होंने कहा कि भाई वीडियो पाओ, मैं तो भाई मन भरया यार कि चलो भाई है सपोर्टर अपने भी 2-4 है ना, जो चाहते हैं कि साइड चैनल अगे तो अगे वे इदा वीडियो आन डेली आन, जा कहीं ना भी कि भाई डेली पाओ डेली यार, मैं मन नहीं है मेरा हले तो मन भी कहते किसी का रीज़न करके कि काम कि होंगे यार, तुम्हें पता काम पता ही थानू यार कॉलेज लाइफ में भी बहुत काम हों की हो गया किचन करना पैना, थोड़ा जहा उपरों कटना से मैं गला गला मैं देखे नहीं यार, मैं ही चला गया डेली वीडियो भी यार आ जाए करूँगे कोई चक्कर नहीं, चाहूँगे तो जल्दी जल्दी सबसक्राइबर अपने बधावाओ,
ਅਤੇ ਨਵੀਂ ਚੀਜ਼ਾਂ ਲੈ ਕੇ ਆਈਏ ਜਲਦੀ ਜਲਦੀ। ਅਤੇ ਸੋਹਣਾ ਲਿਖਿਆ ਤੁਹਾਨੂੰ ਕਿਵੇਂ ਦਾ ਲੱਗਿਆ, ਜੇ ਹਾਲੇ ਤੱਕ ਵਧੀਆ ਲੱਗਾ ਤਾਂ ਲਾਈਕ ਕਰ ਦਿਉ, ਲਾਈਕ ਏਮ ਹੈ, ਕੁਝ ਨਹੀਂ ਰੱਖਣਾ, ਜਿੰਨੀ ਤੁਹਾਡੀ ਮਰਜ਼ੀ ਹੈ ਕਰ ਦਿਉ। ਪਤਾ ਨਹੀਂ ਕੀ ਹਿਸਾਬ ਆਊ ਬਾਈ, ਨਵੀਂ ਵੀਡੀਓ ਪਾਉਣ ਲੱਗਾ 3 ਹਫ਼ਤੇ ਬਾਅਦ, ਪਤਾ ਨਹੀਂ ਦੇਖੂਗੇ ਕਿ ਨਹੀਂ, ਹੈ ਨਾ। ਚਲੋ ਇਹ ਗੱਲ ਆ ਕਿ ਬਾਈ ਸਾਨੂੰ ਕਿਸੇ ਨੇ ਛੱਡਿਆ ਨਹੀਂ, ਜਿੰਨੇ ਵੀ ਆਏ 3 ਹਫ਼ਤੇ 'ਚ ਨਵੇਂ ਬੰਦੇ ਐਡ ਹੁੰਦੇ ਗਏ, ਥੋੜ੍ਹੇ ਥੋੜ੍ਹੇ ਕਰ ਦੇਣਾ। ਤੁਹਾਨੂੰ ਪਤਾ ਹੀ ਹੈ ਕਿ ਆਪਣੇ, ਮੈਨੂੰ ਲੱਗਦਾ ਲਾਸਟ ਵੀਡੀਓ ਮੇਰੀ 1000 ਸਬਸਕ੍ਰਾਈਬਰ 'ਤੇ ਆਈ ਸੀ ਨਾ, ਸਪੈਸ਼ਲ Q&A 'ਤੇ। ਉਸ ਤੋਂ ਬਾਅਦ ਮੈਨੂੰ ਲੱਗਦਾ ਸ਼ੋਰਟ ਪਾਇਆ ਅਤੇ ਵੀਡੀਓ ਬਾਈ ਤੁਸੀਂ ਦੇਖੋ ਬਾਈ, ਤੁਹਾਡੇ ਸਾਹਮਣੇ ਹੀ ਆ। ਬਾਈਆਂ ਨੇ ਆਪਣਾ ਸਪੋਰਟ ਕੀਤਾ ਕਿ ਚੱਲ ਕੋਈ ਨਾ, ਵੀਡੀਓ ਨਹੀਂ ਆਉਂਦੀ ਤਾਂ ਵੀ ਸ਼ੇਅਰ ਕੀਤੀ ਅੱਗੇ ਨਾ, ਸਾਰਿਆਂ ਨੂੰ ਲਾਈਕ ਸਬਸਕ੍ਰਾਈਬ ਕਰਵਾਏ। ਸੋ ਹੁਣ ਮੈਂ ਵੀ ਅੱਗੇ ਹੀ ਸੋਚਦਾ ਕਿ ਅੱਗੇ ਵੀ ਇੱਦਾਂ ਹੋ ਗਿਆ ਕਿ ਹੋਰ ਯਾਰ 2-3 ਗੇਮਾਂ ਦੱਸੋ ਮੈਨੂੰ, ਹੈ ਨਾ। ਕਮਿਊਨਿਟੀ ਵੀ ਮੈਂ ਪਾਈ ਦਿੱਤੀ ਸੀ ਪੋਸਟ, ਅਤੇ ਹੋਰ 2-3 ਗੇਮਾਂ ਦੱਸੋ ਜਿਹੜੀ ਆਪਾਂ ਖੇਡੀਏ, ਜਿਨ੍ਹਾਂ 'ਤੇ ਤੁਹਾਡਾ ਇੰਟਰਸਟ ਹੈਗਾ ਵਾ, ਹੈ ਨਾ, GTA ਅਤੇ FS19 ਤੋਂ ਛੱਡ ਕੇ। ਬਾਕੀ ਆਹ ਵਾਲਾ ਤਾਂ ਸਹੀ ਹੈ ਯਾਰ, ਡਿਸਕ 15 ਮੀਟਰ ਡਿਸਕ ਨਾਲ ਤਾਂ ਠੀਕ ਜਾ ਰਿਹਾ, ਠੀਕ ਵੀ ਕੀ ਬਾਈ, 1-2 ਸਪੀਡ ਆ, ਮੈਂ ਤਾਂ ਤੁਰ ਰਿਹਾ ਕਹਿ ਸਕਦੇ ਨਾ। ਇਹਦੇ ਕਾਫ਼ੀ ਕੁਝ ਕਰਵਾਉਣੇ ਵਾਲਾ ਸੀ, ਕਿ ਉਹਨੇ ਸਾਊਂਡ ਸੂਂਡ ਦਾ ਵਧੀਆ, ਮਤਲਬ ਕਿ ਬਾਹਰਲਾ ਪਾਸਾ ਬੰਦ ਵਧੀਆ, ਤਾਂ ਇੰਜਨ ਦੀ ਉਹਨੇ ਸੈਟਿੰਗ ਹੀ ਨਹੀਂ ਕੀਤੀ। ਉਹ ਕਹਿੰਦਾ ਵੀ ਸੀ ਕਿ ਰੁੱਕ ਕੇ ਪਾਈ, ਰੁੱਕ ਕੇ ਪਾਈ, ਮੈਂ ਕਿਹਾ ਚੱਲ ਕੋਈ ਨਾ ਯਾਰ, ਪਲ ਨੇ ਸਭ ਨੂੰ ਪਤਾ ਹੀ ਹੈ ਕਿ ਚੇ ਜਿਵੇਂ ਦਾ ਵੀ ਟਰੈਕਟਰ ਆ ਬਾਅਦ 'ਚ ਸੈੱਟ ਹੋ ਹੀ ਜਾਂਦਾ, ਹੈ ਨਾ। ਅਤੇ ਵੀਡੀਓ ਪਾਉਣੀ ਸੀ, ਮੈਂ ਕਿਹਾ ਚਲੋ ਪਾ ਤੀ। ਹੋਰ ਕੁਝ ਮੈਨੂੰ ਸੁੱਝ ਵੀ ਨਹੀਂ ਰਿਹਾ ਸੀ, ਕਿਉਂਕਿ ਮੈਂ ਜਿੱਦਾਂ PC 'ਤੇ ਬਹਿ ਕੇ ਮੈਂ ਗੇਮ ਬਸ, ਮੈਂ ਕਿਹਾ ਚਲੋ ਜੋ ਵੀ ਹੈਗਾ ਕਰ ਲੈਂਦੇ ਰਿਕਾਰਡ, ਕੁਝ ਸੋਚਿਆ ਨਹੀਂ ਸੀਗਾ ਨਾ, ਇਸ ਕਰਕੇ ਸਿੰਪਲ ਟੈਸਟਿੰਗ ਵਾਲੀ ਵੀਡੀਓ ਵੀ ਆ। ਬਾਕੀ ਤੁਹਾਨੂੰ ਜੇ ਹਜੇ ਤੱਕ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰੋ, ਜੇ ਨਹੀਂ ਕੀਤਾ ਤਾਂ ਸ਼ੇਅਰ ਵੀ ਕਰੋ ਯਾਰ, ਜਲਦੀ ਜਲਦੀ ਸਬਸਕ੍ਰਾਈਬ ਕਰਵਾਓ ਆਪਣੇ। ਅਤੇ ਉਹ ਵਾਹ ਕੰਮ ਬਾਹਲਾ ਹੋ ਗਿਆ ਯਾਰ, ਸੀਟਰ ਨਾਲ, ਸੀਟਰ ਦੀ ਵੇਟ ਟੈਂਕੀ ਮੂਹਰੇ ਹੁੰਦੀ ਨਾ, ਤਾਂ ਹੁੱਕ 'ਤੇ ਵੇਟ ਪੈਂਦਾ, ਇੱਦਾਂ ਕਰਦੇ ਹਾਂ ਅਸੀਂ ਇਹਦੇ ਮੂਹਰੇ ਵੇਟ ਪਾ ਲੈਂਦੇ, ਕਿਉਂਕਿ ਉਸ ਤੋਂ ਬਿਨਾਂ ਮੁੜਨਾ ਨਹੀਂ ਦੇਖਿਆ। ਹਾਂ ਵੇਟ ਕਰੋ ਆਪਾਂ, ਇਹਦੇ ਮੂਹਰੇ ਆਪਾਂ 3-3 ਕਿਲੋ ਵਾਲਾ ਬਾਈ ਕੀਤਾ ਹੋਇਆ, ਉਹੀ ਚੱਕ ਲੈਂਦੇ ਹਾਂ, ਉਹਦੇ ਨਾਲ ਹੀ ਸੌਖਾ ਹੋਊਗਾ, ਐਵੇਂ ਕਾਹਤੇ ਘੱਟ ਪਾਉਣਾ ਨਾ। ਉਹਦੀ ਸੀਟਰ ਦੀ ਟੈਂਕੀ ਮੂਹਰੇ ਹੁੰਦੀ ਨਾ ਯਾਰ, ਤਾਂ ਕਰਕੇ ਥੋੜ੍ਹਾ ਹੋ ਜਾਂਦਾ, ਮੈਨੂੰ ਲੱਗਦਾ ਮੂਹਰੇ ਟੈਚਰ ਲਾਉਣਾ ਪੈਣਾ ਵਾ, ਬਟ ਨਹੀਂ, ਟੈਚਰ ਵਾਲਾ ਹੀ ਬਾਈ ਕੀਤਾ, ਇਹਦੇ 'ਚ ਦੇਖ ਲੈਂਦੇ ਲਾ ਕੇ, ਹੈਂ ਕੋਈ ਆਪਸ਼ਨ ਹੀ ਨਹੀਂ ਹੋਈ, ਤਾਂ ਫਿਰ ਟੈਚਰ ਕੱਢ ਲਿਆ, 2 ਡੰਡੇ ਇੰਜਨ ਤੋਂ ਬਾਹਰ ਕੱਢੇ ਆ, ਇਹਦੇ ਨਾਲ ਕੀ ਹੁੰਦਾ। ਚਲੋ ਇੱਕ ਓਲਟ ਕਿਊ, ਹਾਂ ਓਲਟ ਕਿਊ, ਠੀਕ ਆ, ਨਹੀਂ ਨਹੀਂ ਲੱਗੀ ਨਾ, ਇੱਧਰ ਆ ਕੇ ਲੱਗਦੇ ਹਾਂ, ਓਲਟ ਲੈਫਟ, ਓਲਟ ਕਿਊ, ਹਾਂ ਲੱਗਾ ਕਿ ਨਹੀਂ ਪਤਾ, ਵੀ ਲੱਗਦਾ ਇੱਕ ਤਾਂ ਯਾਰ ਦੂਰ ਬੋਲ ਆਉਂਦੀ ਹੈ, ਨਹੀਂ ਹਲੇ ਵੀ ਨਹੀਂ ਲੱਗਾ। ਉਹਦੇ ਸ਼ੋਰਟ 'ਚ ਤੁਸੀਂ ਦੇਖਿਆ ਹੋਣਾ ਨਾ ਸਾਰਿਆਂ ਨੇ ਕਿ ਕਿੰਨੀ ਅੱਗੇ ਵੇਟ ਹੋ, ਪਤਾ ਨਹੀਂ ਕਾਹਦੇ ਯਾਰ, ਹੁੱਕ ਵਾਲਾ ਮੇਰਾ ਲੱਗ ਜਾਂਦਾ ਮੂਡ, ਅਟੈਚ ਵੀ ਹੋ ਜਾਂਦਾ, ਬਸ ਹੁੱਕ ਪਿੱਛੇ ਨੂੰ ਨਹੀਂ ਹੁੰਦੀ, ਬਾਕੀ ਸਾਰੇ ਪਾਸੇ ਅੱਗੇ ਉੱਧਰ ਉੱਧਰ ਜਿੱਦਾਂ ਮੇਰਾ ਪਿੱਛੇ ਨੂੰ ਨਹੀਂ ਹੁੰਦੀ, ਤਾਂ ਹੀ ਕਰਕੇ ਤਾਂ ਵੇਟ ਇੰਨਾ ਮੂਹਰੇ ਅੱਗੇ ਜਾ ਕੇ ਆ, ਅਤੇ ਵੇਟ ਪਾਉਣ ਕਰਕੇ ਤਾਂ ਫੋਨ ਮੁੜ ਵੀ ਨਹੀਂ ਪਾਉਂਦਾ। ਤੁਸੀਂ ਦੱਸੋ ਯਾਰ, ਜੇ ਆਪਾਂ ਸੋਹਣਾ ਲਿਖਾ 4x4 ਲੈ ਕੇ ਆਈਏ ਜਾਵੇ ਤਾਂ ਕਿਵੇਂ ਦਾ ਲੱਗੂਗਾ, ਬੈਟ ਲੱਗੂਗਾ ਨਾ, ਮੈਨੂੰ ਤਾਂ ਵਧੀਆ 4x4 ਗਿਆ ਸੀ, ਬਟ ਉਹਨੇ ਸਿੱਕੇ ਨੇ ਸਲਾਹ ਦਿੱਤੀ ਕਿ ਨਹੀਂ ਕਿ 4x4 ਸੋਹਣਾ ਲਿਖਾ, ਪੰਕਜ ਬਾਈ ਨੇ ਪਹਿਲੇ ਬਣਾਇਆ ਹੈ ਨਾ, ਕਿਉਂਕਿ ਦੋ ਸੇਮ ਚੀਜ਼ਾਂ ਕਿਵੇਂ ਵਧੀਆ ਲੱਗੂਗੀਆਂ। ਮੈਂ ਕਿਹਾ ਹਾਂ ਇਹ ਵੀ ਗੱਲ ਤੇਰੀ ਸਹੀ ਆ ਯਾਰ, ਵੇਟ ਕਰਕੇ ਘੁੰਮਦਾ ਵੀ ਨਹੀਂ ਚੰਗੀ ਤਰ੍ਹਾਂ, ਹੈ ਨਾ। ਚਲੋ ਕਰਦੇ ਹਾਂ ਇਹਨੂੰ ਸੈੱਟ ਜਿਹਾ, ਸੀਟਰ ਨਾਲ ਤਾਂ ਮੈਨੂੰ ਲੱਗਦਾ ਹੋ ਹੀ ਜਾਊਗਾ, ਸੀਟਰ ਨਾਲ ਇੰਨਾ ਕੋਈ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਸੀਟਰ ਬਸ ਸਹੀ ਚੱਲੂ। ਅਤੇ ਮੁੜਿਆ ਯਾਰ, ਮੁੜ ਜਾ, ਇੰਨਾ ਵੀ ਕੀ ਇਹਨੂੰ ਦੱਸੋ ਯਾਰ, ਹੋਰ ਹੋ ਗਿਆ, ਹੋ ਗਿਆ, ਹਾਂ ਹੋ ਗਿਆ, ਹੋ ਗਿਆ, ਹਾਂ ਹੁਣ ਸੈੱਟ ਆ ਨਾ, ਅੱਗੋ ਚੱਕੋ ਨਾ ਪਿੱਛਿਓ, ਹੁਣ ਹੌਲੀ ਹੌਲੀ ਚੱਲਦੇ ਰਹਿੰਦੇ ਹਾਂ, ਮੋੜਦੇ ਇਹਨੂੰ ਬਲਦੀ। ਅਤੇ 10 ਮੀਟਰ ਤਾਂ ਜ਼ਿਆਦਾ ਹੋ ਗਿਆ, ਘੱਟ ਹੋ ਗਿਆ, ਮਤਲਬ ਅੱਧੇ ਕੁ ਰਸਤੇ ਚਲਾ ਕੇ ਦੇਖਣਾ ਆਪਾਂ, ਮੈਨੂੰ ਤਾਂ ਸਮਝ ਵੀ ਨਹੀਂ ਆ ਰਿਹਾ ਯਾਰ, ਮੈਂ ਹੁਣ ਬੋਲਾਂ ਕਿ 3 ਹਫ਼ਤੇ ਬਾਅਦ ਮੈਂ ਥੋੜ੍ਹਾ ਪਾ ਰਿਹਾ ਨਾ, ਇੱਕ ਤਾਂ ਬੰਦੇ ਦਾ ਬਾਈ ਰੂਟੀਨ ਬਣਿਆ ਹੁੰਦਾ ਬਾਈ ਨੂੰ, ਬੰਦੇ ਨੂੰ ਪਤਾ ਹੁੰਦਾ ਜਿਵੇਂ ਕੀ ਕੀ ਚੀਜ਼ਾਂ ਕਵਰਅਪ ਕਰਨੀਆਂ। ਇਸ ਵੇਲੇ ਤਾਂ ਮੇਰਾ ਬਾਈ ਵੀਡੀਓ ਮੈਂ ਪਾ ਦਿੱਤੀ, ਚਲੋ ਜਿਵੇਂ ਦੀ ਹੈਗੀ ਆ, ਪਸੰਦ ਆਊਗੀ ਤਾਂ ਲਾਈਕ ਕਰ ਦਿਓ ਬਾਈ, ਜੇ ਨਹੀਂ ਪਸੰਦ ਆਊਗੀ ਅਗਲੀ ਵੀਡੀਓ ਲਈ ਵੇਟ ਕਰਿਓ, ਥੋੜ੍ਹੀ ਐਨਰਜੈਟਿਕ ਜੀ ਵੀਡੀਓ ਬਣਾਵਾਂਗੇ ਨਾ, ਥੋੜ੍ਹੀ ਜਿਹੀ ਹੋਰ ਕੋਈ ਇੰਟਰਸਟਿੰਗ ਚੀਜ਼ਾਂ ਇਹਦੇ ਵਿੱਚ ਲੈ ਕੇ ਆਵਾਂਗੇ। ਅਤੇ ਜੋ ਕੁਝ ਨਵਾਂ ਆਊਗਾ ਅੱਗੇ ਨਾ ਮੇਰੇ ਦੋਸਤੋ, ਦਿਲ ਥੰਮ ਕੇ ਬਹਿ ਜਾਓ ਯਾਰ, ਬਹੁਤ ਕੁਝ ਸੋਚਿਆ ਹੋਇਆ ਵਾ, ਜੇ ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਆਉਂਦੀਆਂ ਗਈਆਂ ਨਾ ਬਾਈ, ਅਸੀਂ ਕਹਿ ਦਿਓ ਚਲੋ ਛੱਡੋ ਯਾਰ, ਤੁਹਾਨੂੰ ਹੌਲੀ ਹੌਲੀ ਚੀਜ਼ਾਂ ਸਾਡੇ ਸਾਰੇ ਸਾਹਮਣੇ ਆਉਂਗੀਆਂ, ਤੁਸੀਂ ਦੇਖਦੇ ਜਾਈਓ, ਨਜ਼ਾਰੇ ਲੈਂਦੇ ਜਾਈਓ। ਮੈਂ ਪਹਿਲਾਂ ਨਾ ਦੱਸ ਕੇ ਕੋਈ ਫਾਇਦਾ ਨਹੀਂ ਨਾ, ਅਤੇ ਤੁਸੀਂ ਜੇ ਮੈਂ ਪਹਿਲਾਂ ਦੱਸ ਤਾਂ ਸਾਰਿਆਂ ਨੇ ਕਹਿਣਾ ਬਾਈ ਜਲਦੀ ਲੈ ਕੇ ਆ, ਜਲਦੀ ਉਹ ਟਾਈਮ ਦੇ ਹਿਸਾਬ ਨਾਲ ਹੌਲੀ ਹੌਲੀ ਸਭ ਕੁਝ ਆਊਗਾ, ਕਿਉਂ ਬਾਈ, ਹੈ ਨਾ, ਸਹੀ ਗੱਲ ਨਾ, ਕਿ ਪਹਿਲਾਂ ਦੱਸ ਤਾਂ ਤੁਸੀਂ ਸਾਰਿਆਂ ਨੇ ਕਹਿਣਾ ਬਾਈ ਲਿਆ ਦੇ ਆਹ ਕਰ ਦੇ ਉਹ ਕਰ ਦੇ, ਜਿੱਦਾਂ ਹੁਣ ਮੈਂ ਫੋਰਡ ਦਾ ਕਿਹਾ ਹੋਇਆ, ਹੁਣ ਫੋਰਡ ਅੰਸ਼ ਵੀ ਇਹਦੀ ਕਰਕੇ ਰੈਡੀ ਥੋੜ੍ਹਾ ਜਿਹਾ ਰਹਿੰਦਾ ਵਾ, ਅਤੇ ਹੁਣ ਕਾਫੀ ਬਾਈਆਂ ਨੇ ਮੈਨੂੰ ਕਹਿਣਾ ਇਸ ਵੀਡੀਓ ਦੇਖਣ ਤੋਂ ਬਾਅਦ ਕਿ ਬਾਈ ਤੂੰ ਤਾਂ ਫੋਰਡ ਦੀ ਵੀਡੀਓ ਕਿਹਾ ਸੀ ਪਾਸ ਹੋਣ ਲਈ ਕਰ ਦਿੱਤਾ, ਉਹੀ ਗੱਲ ਆ ਨਾ, ਮੈਂ ਪਹਿਲਾਂ ਕੁਝ ਨਹੀਂ ਕਹਿਣਾ, ਜਿੱਦਾਂ ਜਿੱਦਾਂ ਜੋ ਜੋ ਆਪਾਂ ਕੋਲ ਆਉਂਦਾ ਗਿਆ, ਜੋ ਜੋ ਆਪਣੇ ਮੋਟਰ ਬਣਾਉਂਦੇ ਗਏ, ਜੋ ਜੋ ਆਪਣੇ ਸਪੋਟਰ ਦਿੰਦੇ ਗਏ, ਸਪੋਟਰ ਦਿੰਦੇ ਦੇ ਮਤਲਬ ਬਾਈ ਸਿੱਧਾ ਸਮਝ ਲਓ ਕਿ ਜੋ ਜੋ ਮੋਟ ਕਈ ਬਾਈ ਦਿੰਦੇ ਆ, ਸਬਸਕ੍ਰਾਈਬਰ ਵੀ ਆਪਾਂ ਨੂੰ ਮੋਟ ਦਿੰਦੇ ਆ ਕਿ ਬਾਈ ਆਹ ਯੂਜ਼ ਕਰਦੇ ਆ, ਹੈ ਨਾ,
ਤੋ ਜਿੱਦਾਂ ਜਿੱਦਾਂ ਆਪਣੇ ਮੋੜ ਮਿਲਦੇ ਗਏ ਅਸੀਂ ਬਾਈ ਤੁਹਾਡੇ ਸਾਰੇ ਸਾਹਮਣੇ ਹੌਲੀ ਹੌਲੀ ਇੱਕ ਇੱਕ ਕਰਕੇ ਪੇਸ਼ ਕਰੀ ਜਾਣੇ, ਅਤੇ ਜੇ ਤੁਹਾਨੂੰ ਪਸੰਦ ਆਈ ਗਏ ਤਾਂ ਅਸੀਂ ਇੱਦਾਂ ਦੇ ਹੋਰ ਬਣਾਵਾਂਗੇ, ਜੇ ਨਾ ਪਸੰਦ ਆਏ ਤਾਂ ਬਾਈ ਫਿਰ ਛੱਡੋ ਕੋਈ ਚੱਕਰ ਨਹੀਂ। ਅਤੇ ਸੀਡਰ ਦੀ ਪਰਫੋਰਮੈਂਸ ਤੁਸੀਂ ਦੇਖ ਹੀ ਸਕਦੇ ਹੋ, 6 ਦੀ ਸਪੀਡ ਨਾਲ ਜਾ ਰਿਹਾ ਸੀਡਰ, ਜੋ ਕਿ ਸਹੀ ਆ, ਠੀਕ ਆ ਬਾਈ, ਇੰਨੇ ਵੀ ਮਾੜੀ ਨਹੀਂ ਹੈਗੀ ਨਾ। ਅਤੇ ਅੱਗੇ ਮੇ ਵੀ ਥੋੜ੍ਹਾ ਜਿਹਾ ਮੱਡ ਪਿਆ ਹੋਇਆ ਵਾ, ਅਤੇ ਅਸੀਂ ਮੱਡ ਤੋਂ ਕਰਦੇ ਹਾਂ, ਮੱਡ ਵਿੱਚ ਫਸਾ ਕੇ ਦੇ ਦੇ ਡਾਇਰੈਕਟਰ। 4x4 ਦਾ ਇਹੀ ਚੱਕਰ ਵਧੀਆ ਆ ਕਿ ਜਿੱਥੇ ਵੀ ਫਸੇ ਨਾ, ਚਾਰੋ ਟਾਇਰ ਬਾਈ ਉਹਦੇ ਕਰਦੇ ਆ ਰੋਟੇਟ, ਅਤੇ ਚਾਰੋ ਬਾਈ ਟਾਇਰ ਜ਼ੋਰ ਮਾਰਦੇ ਆ, ਚਾਹੇ ਜਿੰਨਾ ਮਾਰਾ ਹਲਕਾ ਫੁਲਕਾ ਮਾਰੇ। ਹੁਣ ਜੇ 2x4 ਆ, ਇਹਦੇ ਪਿਛਲੇ ਟਾਇਰ ਧਰ ਜਾਣੇ, ਮੋਹਲੇ ਚੱਕ ਹੋ ਜਾਣੇ, ਇਹਨੇ ਜ਼ੋਰ ਨਹੀਂ ਮਾਰਨਾ, ਹੈ ਨਾ। ਇਹ ਚੀਜ਼ ਮੈਨੂੰ ਬਹੁਤ ਭੈੜੀ ਲੱਗਦੀ। ਚਲੋ ਬਟ ਹਾਂ, ਜਿਹੜੇ ਗੋਲ ਟਾਇਰ ਨੇ ਵਧੀਆ ਵੀ ਲੱਗਦੇ ਆ, ਸੋਹਣਾ ਲਿਖਾ ਤੁਸੀਂ ਸਾਰਿਆਂ ਨੇ ਉੱਥੇ GT 'ਚ ਵੀ ਚਲਾ ਕੇ ਦੇਖ ਹੀ ਲਿਆਊਗਾ ਨਾ। ਅਤੇ ਗੋਲ ਟਾਇਰ ਮੈਨੂੰ ਹਰੇਕ ਟਾਈਟਨ ਨੂੰ ਮੇਰਾ ਮਨ ਕਰੇ ਤਾਂ ਇਹੀ ਪਾ ਦਿੰਦਾ, ਬਟ ਤੁਹਾਨੂੰ ਪਤਾ ਜ਼ਿਆਦਾ ਸਿੰਪਲ ਦੇ ਵੀ ਲੱਗਣ ਲੱਗ ਜਾਂਦੇ ਆ। ਥੋੜ੍ਹਾ ਮੋਡੀਫਾਈ ਵੀ ਹੋਵੇ, ਮੋਡੀਫਾਈ ਦੇ ਵਿੱਚ ਹੋਰ ਕੀ ਕਰ ਸਕਦੇ ਆਪਾਂ, ਜਿੱਦਾਂ ਕਿ ਉਹ ਲਾਈਟਾਂ ਲਾ ਸਕਦੇ ਹਾਂ, ਫਾਈਬਰ ਦੀ ਛੱਤਰੀ ਲਾ ਦਾਂਗੇ ਇਹਦੇ 'ਤੇ। ਸਲਾਂਸਰ ਤਾਂ ਇਹੀ ਰਹਿਣ ਦਾ ਕਿ ਬਾਈਆਂ ਨੇ ਕਿਹਾ ਵੀ ਇਹੀ ਰਹਿਣ ਦਿਓ, ਆਪਣੇ ਸਬਸਕ੍ਰਾਈਬ ਵੀ ਨਹੀਂ ਹੁੰਦਾ ਬਾਈ, ਸਬਸਕ੍ਰਾਈਬਰਸ ਨੇ ਕਿਉਂ ਨਹੀਂ ਕਿਹਾ ਹੋਊਗਾ ਜੀ, ਦੱਸੋ ਇੰਨੇ ਘੱਟ ਸਬਸਕ੍ਰਾਈਬਰ ਆਪਣੇ, ਆਪਾਂ ਸਬਸਕ੍ਰਾਈਬਰ ਨਹੀਂ ਕਹਿ ਸਕਦੇ। ਅਤੇ ਆ ਗਿਆ ਮਿੱਟੀ ਵਾਲੀ ਜਗ੍ਹਾ 'ਤੇ, ਇੱਥੇ ਫਸਾ ਕੇ ਦੇਖਿਆ, ਵੇਟ ਜ਼ਿਆਦਾ, ਮੁਰੇ ਮੈਨੂੰ ਲੱਗਦਾ ਧੱਸ ਜਾਣਾ ਇਹ, ਨਹੀਂ ਨਿਕਲ ਵਾਸਤੇ ਫਸ ਗਿਆ, ਦੇਖਿਆ ਮੈਂ ਗਿਆ ਸੀ ਨਾ ਯਾਰ, ਚਲੋ ਉਹਨੂੰ ਫੋਲਡ ਕਰਦੇ, ਉਹਨੂੰ ਜ਼ਿਆਦਾ ਟੋਚਿੰਗ ਖਾਣਾ ਜ਼ੋਰ ਬਹੁਤ ਖਾਣਾ। ਅਤੇ ਨਿਕਲੂ ਨਿਕਲੂ ਨਿਕਲੂ, ਨਹੀਂ ਯਾਰ ਨਾ, ਡੀਟੈਚ ਫੋਲਡ ਹੋ ਲਓ, ਵੇਟ ਹੋ ਲਓ, ਵੇਟ ਹੋ ਲਓ, ਜੇ ਬੈਕਗਰਾਊਂਡ ਨੋਇਸ ਆ ਰਿਹਾ ਤਾਂ ਥੋੜ੍ਹਾ ਜਿਹਾ ਵਾਈਸ ਘੱਟ ਕਰ ਲਓ ਬਾਈ ਹੈਡਫੋਨਾਂ ਦੀ, ਇਹੀ ਕਹਿ ਸਕਦਾ ਹੁਣ ਮੈਂ। ਅਤੇ ਨਿਕਲੂ ਕਿ ਨਹੀਂ, ਕਿ ਮੋਹਰੇ ਟਰੈਕਟਰ ਪਾਉਣਾ ਪੈਣਾ, ਹੋਰ ਕੋਈ ਟਰੈਕਟਰ ਇਹਦੇ ਮੋਹਰੇ ਪਹਿਲਾਂ ਜ਼ੋਰ ਲਵਾ ਦੀ ਇਹਦਾ ਪੂਰਾ, ਨਹੀਂ ਇਹ ਤਾਂ ਹਿਲਦਾ ਵੀ ਨਹੀਂ ਯਾਰ, ਮਾੜਾ ਮੋਟਾ ਹਿਲਦਾ ਹੋਵੇ ਫਿਰ ਅਲੱਗ ਗੱਲ ਆ। ਚਲੋ ਕੋਈ ਨਾ, ਅਸੀਂ ਇੱਥੇ ਟਰੈਕਟਰ ਮੰਗਾਉਂਦੇ ਹਾਂ ਕੋਈ 4x4, ਉਹਦਾ ਜ਼ੋਰ ਲਵਾਉਂਦੇ ਹਾਂ। ਨਹੀਂ ਯਾਰ, ਇਹ ਚਿੱਕੜਾਂ ਜਿਹਾ ਨਵਾਂ, ਜੇ ਟਾਇਰ ਨਵੇਂ ਗੰਜੇ ਹੋਏ ਨੇ ਯਾਰ, ਰੁਕੋ ਆਪਾਂ ਇੱਥੇ ਇੱਕ ਨਵਾਂ ਟਰੈਕਟਰ ਮੰਗਾਉਂਦੇ ਹਾਂ ਅਤੇ ਉਹਦੇ ਨਾਲ ਕੱਢਦੇ ਹਾਂ ਇਹਨੂੰ, ਅਤੇ ਦੇਖਦੇ ਹਾਂ ਕਿਵੇਂ ਨਿਕਲੂ ਕਿ ਨਾ। ਚਲੋ ਮੁੰਡੇ, ਅਸੀਂ ਮੰਗਾ ਲਿਆ ਆਪਣਾ ਪ੍ਰੀਤ 4x4 ਮੇਰੇ ਵੀਰੋ, ਅਤੇ ਰੱਸੀ ਲੱਗੀ ਹੋਈ ਹੈ ਇਹਦੇ, ਅਤੇ ਅਟੈਚ ਐਕਸ ਪਤਾਬੀ ਨਹੀਂ ਹੋਇਆ, ਅਤੇ ਹਾਂ ਹੋ ਗਈ, ਉਹ ਬੱਲੇ ਬੱਲੇ ਬੱਲੇ, ਹੁਣ ਇਹਦੇ ਮੂਹਰੇ ਵੇਟ ਪਾਉਣਾ ਪੈਣਾ। ਨਹੀਂ ਨਹੀਂ ਨਿਕਲ ਗਿਆ ਬਾਈ, 4x4 ਦਾ ਜ਼ੋਰ ਆ ਪੂਰਾ, ਦਬਕਾ ਮੇਰੇ ਵੀਰੋ, 4x4 ਐਂ ਨਹੀਂ ਮੰਨਦਾ, ਕਹਿੰਦਾ ਕਿਵੇਂ ਕੋਈ ਲੈ ਜੂ ਖਿੱਚ ਕੇ ਹੋਰ ਕੋਈ। ਇੱਥੇ ਆਪਾਂ ਇੱਕ ਹੋਰ ਚੀਜ਼ ਵੀ ਕਰਾਂਗੇ, ਮੇਰੇ ਦਿਮਾਗ 'ਚ ਆਈਡੀਆ ਆਇਆ ਵਾ, ਉਹਦੇ ਨਾਲ ਦੇਖਾਂਗੇ ਉੱਥੇ ਪ੍ਰੀਤ ਕੰਮ ਕਰੂ ਕਿ ਨਹੀਂ। ਅਤੇ ਲੈ ਮੇਰੇ ਵੀਰੋ, ਪ੍ਰੀਤ ਤਾਂ ਚੱਕ ਕੇ ਤੋਰਦਾ ਮੋਰਿਓ, ਸਹੀ ਆ ਪ੍ਰੀਤ ਵੀ ਕਾਫੀ ਜਾਣ, ਇੱਦਾਂ ਦੀ ਗੱਲ ਨਹੀਂ ਆ, ਟਰੈਕਟਰ ਬਹੁਤ ਵਧੀਆ, ਬਸ ਵੇਟ ਪਾ ਕੇ ਨਾ ਮੋਰੇ ਬਹੁਤ ਚੱਲਦਾ ਵਾ, ਚਾਰੋ ਟਾਇਰ ਥੱਲੇ ਲੱਗੋ ਨਾ ਫੇਰ ਵਧੀਆ ਹੀ ਕਰਦਾ ਇਹ, ਪਰਫੋਰਮੈਂਸ ਕਹਿ ਲਓ ਨਾ ਇਹਦੀ ਵਧੀਆ ਹੋ ਜਾਂਦੀ ਫਿਰ। ਚਲੋ ਆਪਾਂ ਇਹਨੂੰ ਉਤਾਰਦੇ ਹਾਂ ਇੱਥੇ ਹੀ, ਅਤੇ ਜਲਦੀ ਜਲਦੀ ਆਪਾਂ ਸੀਡਰ ਲੈ ਕੇ ਚੱਲੀਏ, ਅਤੇ ਆਪਣਾ ਰਹਿ ਕੀ ਗਿਆ ਹੁਣ, 2 ਟਰਾਲੀਆਂ ਦਾ ਟੈਸਟ ਰਹਿ ਗਿਆ ਬਾਈ, 1.5 ਲੱਖ ਵਾਲੀ ਅਤੇ 5 ਲੱਖ ਵਾਲੀ, ਅਤੇ ਦੇਖਦੇ ਹਾਂ ਦੋਵੇਂ ਦੇ ਕਿਵੇਂ ਰਹਿੰਦਾ, ਅਤੇ ਕਰਦੇ ਹਾਂ ਜਲਦੀ ਜਲਦੀ ਲੈ ਜਾਈਏ ਇਹਨੂੰ। ਪਰ ਇਹ ਯਾਰ 25 ਦੀ ਸਪੀਡ ਬਹੁਤ ਘੱਟ ਆ, ਠੀਕ ਆ, ਇਹਨੂੰ ਇੱਥੇ ਤਾਰ ਦਿੰਦਾ, ਬਟ ਬਾਅਦ 'ਚ ਫਿਰ ਉਨੇ ਪੰਗਾ ਪੈਣਾ। ਚਲੋ ਕੋਈ ਨਾ, ਆਪਾਂ ਲੈ ਜਾਂਦੇ ਉੱਧਰ ਨੂੰ, ਹੈ ਨਾ, ਹੌਲੀ ਹੌਲੀ ਲੈ ਜਾਣਾ ਆਪਣਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ ਆ। ਚਲੋ ਮੁੰਡੇ, ਅਸੀਂ ਲਾ ਤੇ ਸ਼ੈੱਡ ਥੱਲੇ ਇੱਥੇ ਸੀਡਰ, ਯਾਰ ਇੱਕ ਤਾਂ ਵੇਟ 'ਚ ਮੈਨੂੰ ਬਹੁਤ ਹੀ ਗੁੱਸਾ ਆ ਰਿਹਾ, ਨਾ ਹੈਂਡਲ ਮੋੜ ਰਿਹਾ ਨਾ ਕੁਝ, ਲਾਹ ਦੀਏ ਤਾਂ ਵੀ ਨਹੀਂ ਚੰਗਾ ਲੱਗਦਾ, ਜੇ ਨਾ ਲਾਈਏ ਤਾਂ ਵੀ ਫਿਰ ਟਰੈਕਟਰ ਨਹੀਂ ਚੱਲਦਾ ਯਾਰ, ਬਹੁਤ ਇਹਦਾ ਔਖਾ, ਇਹਦਾ ਕੋਈ ਪੱਕਾ ਸਲਿਊਸ਼ਨ ਕਰਨਾ ਪੈਣਾ, ਮੈਨੂੰ ਲੱਗਦਾ ਮੋਹਰੇ ਪੱਕਾ ਹੀ ਵੇਟ ਪਾ ਦਿਆ ਕਰਨਾ ਹਰੇਕ ਟਰੈਕਟਰ ਮੋਹਰੇ ਨਾ, 2000-2500 ਕਿਲੋ ਨਾ ਪੱਕਾ ਹੀ ਪਾ ਦਿਆ ਕਰਨਾ ਹਰੇਕ ਟਰੈਕਟਰ ਮੋਹਰੇ, ਵੇਟ ਐਕਸਟਰਾ ਪਾਉਣ ਦੀ ਲੋੜ ਹੀ ਨਾ ਪਵੇ, ਜਾਂ ਵੀ ਐਡੇ ਐਡੇ ਢੂੰਚੂ ਜਿਹੇ ਚੱਕਣੇ ਪੈਂਦੇ ਆ ਮੋਹਰੇ, ਹੈ ਨਾ। ਅਤੇ 1.5 ਲੱਖ ਲੀਟਰ ਲਈ ਤਾਂ ਮੈਨੂੰ ਲੱਗਦਾ ਖਿੱਚੀ ਲਊਗਾ, ਇੱਦਾਂ ਮਿੰਨਾ ਵੀ ਮਾੜਾ ਨਹੀਂ ਹੈਗਾ, ਮਾੜਾ ਹੈ ਹੀ ਨਹੀਂ, ਬਸ ਇਹਦੇ ਖਿੱਲੇ ਨਾਲ ਹਿਸਾਬ ਪੂਰਾ ਸੈੱਟ ਜਿਹਾ ਹੋ ਜਾਵੇ, ਕੁਚੂ ਕਿਹੜਾ ਕਰਦਾ ਨਾ। ਅਤੇ ਯਾਰ ਮੋਹਰੇ ਕਰਕੇ ਪਿਛਲੇ ਬ੍ਰੇਕ ਤਾਂ ਮੈਂ ਲੱਗਦਾ ਟਾਇਰ ਥੋੜ੍ਹੇ ਚੱਕ ਹੋ ਗਏ ਆ, ਜ਼ਿਆਦਾ ਨਹੀਂ ਪਰ ਥੋੜ੍ਹੇ ਚੱਕ ਹੋਏ, ਕਿਉਂ ਹਾਂ ਮੈਨੂੰ ਤਾਂ ਦੇ ਕੰਟਰੋਲ ਭੁੱਲ ਗਏ ਯਾਰ ਇਹਨਾਂ ਦੇ, ਅੱਜ ਤਾਂ ਕੰਟਰੋਲ ਭੁੱਲ ਚੁੱਕੇ ਆ ਮੈਨੂੰ ਯਾਰ ਗੇਮ ਦੇ, ਹੋਰ ਦੱਸੋ ਬੰਦੇ ਨੂੰ ਕੀ ਯਾਦ ਹੋ, ਕਹੋਗੇ ਬਾਈ ਇੰਨੀ ਬਮੇਨ ਗੇਮ। ਇਹਨੂੰ ਆਪਾਂ 1.5 ਲੱਖ ਨੂੰ ਭਰ ਲਈਏ ਕਣਕ, ਉਹ ਬੱਲੇ ਓਏ ਆਹ ਕੀ ਹੋ ਗਿਆ, ਕੀ ਕੰਮ ਕਿਹੜੇ ਕੰਮ ਆ ਤੇਰੇ, ਇੰਨਾ ਹੋਊਗਾ ਤੁਰਦਾ, ਹਾਂ ਸਪੀਡ ਪੂਰੀ ਮਾਰਦਾ, ਇੱਦਾਂ ਦੀ ਗੱਲ ਨਹੀਂ, ਜ਼ੋਰ ਪੂਰਾ ਮਾਰਦਾ, ਜ਼ੋਰ ਮੇਰੇ ਵੀਰੋ ਪੂਰਾ ਇਹਦੇ ਵਿੱਚ ਬਟਾ ਕੀ ਆ, ਇੱਦਾਂ ਕਿੱਦਾਂ ਯਾਰ, ਟਰੈਕਟਰ ਖਰਾਬ ਹੋਣ ਵਾਲੀ ਗੱਲ ਆ, ਕੁਚੂ ਕੁਚੂ ਕਰਦੇ ਇੰਜਨ ਕੀ ਬੋਡੀ ਕੀ ਸਭ ਕੁਝ ਹੀ ਖਰਾਬ ਹੋ ਜਾਣਾ, ਓਏ ਓਏ ਆਹ ਕੀ ਹੋਏ, ਮੈਂ ਤਾਂ ਹੱਸ ਆ ਰਿਹਾ, ਮੈਨੂੰ ਹੋਰ ਡਾਂਸਿੰਗ ਕਾਰ ਤਾਂ ਸੁਣੀ ਸੀ, ਡਾਂਸਿੰਗ ਟਰੈਕਟਰ ਵੀ ਹੁੰਦੇ ਆ ਓਪਨ ਛੱਤ, ਡਾਂਸਿੰਗ ਟਰੈਕਟਰ, ਬੱਲੇ ਬੱਲੇ ਮੇਰੇ ਵੀਰੋ, ਕੋਈ ਗਲਤ ਨਹੀਂ ਮਤਲਬ ਸੋਚੇਗਾ ਇਹਦਾ, ਠੀਕ ਆ, ਕਿਸੇ ਨੇ ਗਲਤ ਨਹੀਂ ਬੋਲਣਾ।
ਕਮੈਂਟਾਂ 'ਚ ਗਲਤ ਗਾਲ ਨਹੀਂ ਕੱਢਣੀ ਬਾਈ ਬਿਲਕੁਲ ਵੀ। ਉਹ ਬੱਲੇ ਬੱਲੇ ਬੱਲੇ, ਟੇਢਾ ਮੇਢਾ ਜਿੱਦਾਂ ਮਰਜ਼ੀ ਹੈ ਬਾਈ, ਬਾਈ ਸਪੀਡ ਪੂਰੀ ਆ, 18-17 'ਤੇ ਤੁਰਿਆ ਮੇਰੇ ਵੀਰੋ। ਚਲੋ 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 ਚਲੋ, ਆਪਾਂ ਲੈ ਜਾਂਦੇ ਇਹਨੂੰ ਅਤੇ ਇੱਥੇ ਚਿੱਕੜ 'ਚ ਫਸਾ ਕੇ ਦੇਖਦੇ ਹਾਂ ਕਿੱਦਾਂ ਦਾ ਨਿਕਲਦਾ ਕਿ ਨਹੀਂ। ਜੇ ਉੱਥੋਂ ਨਿਕਲ ਗਿਆ ਵੇਤ ਇਹ 'ਚ ਬਾਈ ਜ਼ੋਰ ਪੂਰਾ 25 ਦੀ ਸਪੀਡ ਕਰਕੇ ਯਾਰ, ਥੋੜ੍ਹੀ ਜਿਹੀ ਤਾਂ ਪਿਆ ਦੀ ਹੋ ਗਈ ਨਾ, ਫਿਰ 25 'ਤੇ ਟਰੈਕਟਰ ਆਰਾਮ ਨਾਲ 30-35 'ਤੇ ਜ਼ੋਰ ਮਾਰਦਾ, ਬਟ ਇੱਥੇ ਹੈ ਹੀ 25 ਆ, 25 ਤੋਂ 20-22 'ਤੇ ਆ ਜਾਂਦਾ। ਨਿਕਲੂ ਕਿ ਨਹੀਂ, ਫਸ ਗਈ, ਫਸ ਗਈ ਟਰਾਲੀ, ਫਸ ਗਈ ਮੇਰੇ ਵੀਰੋ, ਫਸ ਗਈ ਟਰਾਲੀ, ਨਹੀਂ ਨਿਕਲੂ ਨਾ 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 ਨਾ, ਖਾਲੀ ਨਹੀਂ ਕਰਨੀ ਅਸੀਂ, ਕੱਢਣੀ ਤਾਂ ਫਿਰ ਪ੍ਰੀਤ ਇੱਥੇ ਹੀ ਖੜਾ ਸੀ ਨਾ, ਕਰਲੇ ਪਾਸੇ ਤੁਸੀਂ, ਨਹੀਂ ਉਹ ਰਿਹਾ ਲੈ ਬਾਈ ਪ੍ਰੀਤ ਨਾਲ, ਫਿਰ ਆਪਾਂ ਪਾਉਂਦੇ ਦਾ ਟੋਚਨ, ਅਤੇ ਟੋਚਨ ਪਾ ਕੇ ਦੇਖਦੇ ਹਾਂ ਕਿਵੇਂ ਹੁੰਦਾ ਕਿਵੇਂ ਨਹੀਂ। ਥੋੜ੍ਹੀ ਬਾਈ ਇਹ ਵੀਡੀਓ ਸੁਸਤੀ ਜੀ ਵਾਲੀ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਮੈਨੂੰ ਵੋਇਸ ਓਵਰ ਕਰ ਰਿਹਾ ਸੀ ਮੈਨੂੰ ਆਪ ਨੂੰ ਬਹੁਤ ਸੁਸਤੀ ਆਈ ਹੋਈ ਸੀ, ਮੈਨੂੰ ਬਿਲਕੁਲ ਨੀਂਦ ਨਾਲ ਅੱਖਾਂ ਭਰੀਆਂ ਹੋਈਆਂ ਨੇ। ਅਤੇ ਚਲੋ ਜਿੱਦਾਂ ਵੀ ਮਰਜ਼ੀ, ਇੱਕ ਤੋਂ ਵੀਡੀਓ ਬਸ ਇਹ ਆ ਬਾਈ, ਅਗਲੀ ਵੀਡੀਓ ਤੋਂ ਨਾ ਅਸੀਂ ਧੱਕ ਪਾਉਣੀ, ਧੱਕ ਮੇਰੇ ਵੀਰੋ, ਧੱਕ ਪਊ ਸਿੱਧੀ। ਚਲੋ ਮੈਂ ਤਾਂ ਉਹ ਲਾਉਂਦਾ ਅਟੈਚਰ, ਵੇਟ ਕਰੀਓ, ਲੱਗੂ ਲੱਗੂ, ਲੱਗ ਗਿਆ ਲੱਗ ਗਿਆ ਲੱਗ ਗਿਆ, ਨੀਚੇ ਨੀਚੇ ਆ ਜਾਂਦਾ ਯਾਰ, ਪਿੱਛੇ ਨੂੰ ਨਹੀਂ ਜਾਂਦਾ ਹੈਗਾ। 5 ਬਟਨ ਕੀਪੈਡ ਤਾਂ ਵਰਤਾ ਕਰਦਾ ਬਟ ਗੇਮ 'ਚ ਨਹੀਂ ਵਰਤ ਕਰਦਾ, ਇਹ ਪਤਾ ਨਹੀਂ ਕੀ ਹਿਸਾਬ ਹੈ ਇਹਦਾ, ਦੇਖਣਾ ਪੈਣਾ ਇੱਦਾਂ ਦੀ ਗੱਲ ਯਾਰ। ਇਹ ਕਾਹਤੇ ਹੋਜੂ ਅਟੈਚ, ਨਹੀਂ ਹੋ ਗਏ ਹੋ ਗਏ ਹੋ ਗਏ, ਹੁਣ ਮੋਹਰੇ ਲੱਗਾ, ਪਹਿਲਾਂ ਪਿੱਛੇ ਲੱਗ ਗਿਆ ਸੀਗਾ, ਉਹਦੇ ਕਰਕੇ ਚੱਕ ਹੁੰਦਾ ਸੀ। ਚਲੋ ਫਿਰ ਕਰ ਦਈਏ ਸਟਾਰਟ, ਜੇ ਟੋਚਨ ਪੈ ਚੁੱਕਾ ਵਾ ਕਰੂ। ਅੱਛਾ ਹਲੇ ਉਹਨੂੰ ਬੀ ਪ੍ਰੈਸ ਕਰਕੇ ਸੀ, ਵਾਈ ਕਰਕੇ ਸੀ ਯਾਰ, ਪਿਛਲੇ ਟਾਇਰ ਟਰੈਕਟਰ 'ਤੇ ਘੁੰਮਦੇ ਹੁੰਦੇ ਸੀ, ਨਹੀਂ ਘੁੰਮਦੇ, ਉਹ ਚੱਕ ਹੋ ਗਿਆ, ਹਾਂ ਹਾਂ ਬੀ ਤੋਂ ਸੀਗਾ, ਹਾਂ ਮੈਂ ਤੁਹਾਨੂੰ ਸੀ ਕੰਟਰੋਲਰ ਭੁੱਲ ਗਿਆ ਮੈਨੂੰ, ਬਟ ਨਹੀਂ ਜ਼ੋਰ ਹੀ ਨਹੀਂ ਮਾਰ ਰਿਹਾ ਯਾਰ, ਪਿੱਛੇ ਨੂੰ ਕਰਕੇ ਲੈ ਕੇ ਜਾਈਏ, ਇਹ ਖਿੱਚ ਕੇ, ਨਹੀਂ ਯਾਰ ਹੋਇਆ ਹੀ ਨਹੀਂ, ਇਹਦੇ ਲਈ ਵੱਡਾ ਟਰੈਕਟਰ ਚਾਹੀਦਾ, ਕੋਈ ਨਹੀਂ ਇਹ ਵੱਡਾ ਚਾਹੀਦਾ ਟਰੈਕਟਰ ਇਹਦੇ ਲਈ, ਨਿਊ ਹੋਲੈਂਡ ਜਾਂ ਫਾਰਮ, ਫਾਰਮ ਫਾਰਮ 60 ਕਿਹੜਾ ਲੈ ਗਈ, ਨਿਊ ਹੋਲੈਂਡ ਲੈ ਕੇ ਆਉਂਦੇ, ਉਹ ਜ਼ਿਆਦਾ ਬੈਟਰ ਲੱਗਾ ਮੈਨੂੰ ਫਾਰਮ 60 ਨਾਲੋਂ। ਵੇਟ ਕਰੋ ਮੈਂ ਟਰੈਕਟਰ ਮੰਗਵਾਉਣਾ, ਅਤੇ ਲੋ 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 ਮੇਰੇ ਵੀਰੋ, ਉੱਡਦਾ ਹੀ ਉੱਡਦਾ ਆਇਆ ਟਰੈਕਟਰ, ਅਤੇ ਕਰਦੇ ਹਾਂ ਆਪਾਂ ਇਹਨੂੰ, ਹੁੱਕ ਤਾਂ ਲੱਗੀ ਹੋਈ ਹੈ, ਹੁੱਕ ਅਟੈਚ ਹੋਜੂ ਨਾਲ ਇਹਦੇ, ਹੋ ਗਈ ਹੋ ਗਈ, ਇਹ ਤਾਂ 4x4 ਇਹਨਾਂ ਦਾ ਬਾਈਕ ਖਿੱਚ ਹੀ ਲੈਣਾ, ਇਹਨਾਂ ਦਾ ਟਰੈਕਟਰ ਬਿਨਾਂ ਸਟਾਰਟ ਕੀਤੇ ਖਿੱਚ ਲੈਣਾ, ਹੈਂ ਬੇਸਿਕ ਰਹਿ ਰਿਹਾ ਯਾਰ ਤੂੰ ਤਾਂ, ਖਿੱਚ ਮਾੜਾ ਜਿਹਾ, ਟਰੈਕਟਰ ਸਟਾਰਟ ਕਰੀ ਲਈਏ ਉਹ ਵਾਲਾ ਫਿਰ ਮੇਰੇ ਵੀਰੋ, ਚੱਕੋ, ਕਰਤਾ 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 ਕਰਤਾ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਲੈ ਤਾਂ ਬਾਈ ਟਰੈਕਟਰ ਧੂੰਆਂ ਪੂਰਾ ਮਾਰਤਾ, ਅਸੀਂ ਬੰਦ ਕਰ ਦਈਏ ਇੰਜਨ, ਤਾਂ ਐਵੇਂ ਜ਼ੋਰ ਪਊਗਾ, ਅਤੇ ਇੱਦਾਂ ਹੀ ਲੈ ਜੀ ਉੱਧਰ ਕਿ ਟਰੈਕਟਰ ਲੱਗੇ, ਬਟ ਟਰੈਕਟਰ ਤਾਂ ਗੜ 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 ਬੜਾ ਹੀ ਕਰਦਾ ਜਾਣਾ, ਹੁਣ ਨਹੀਂ ਕਰਦਾ ਪਿਆ, ਹੈ ਨਾ ਪਹਿਲਾਂ ਹੀ ਕਰਦਾ ਸੀ, ਇੱਦਾਂ ਜਦੋਂ ਇੰਜਨ ਸਟਾਰਟ ਹੁੰਦਾ ਫਿਰ ਜਦੋਂ ਵਾਹ ਕੀ ਐਲ ਜਿਹਾ ਬਣ ਗਿਆ, ਛੱਡੋ ਆਪਾਂ ਇਹਨੂੰ ਇੱਥੇ ਉਤਾਰ ਦਿੰਦੇ ਹਾਂ, ਟਰੈਕਟਰ ਕਰਦਾ ਕਰਦਾ ਬਾਈ ਇੱਦਾਂ ਕਿੱਦਾਂ, ਜਦੋਂ ਮੋੜ 'ਤੇ ਮੈਂ ਟਰਨ ਕਰਦੇ ਜ਼ਿਆਦਾ ਹੋ ਜਾਂਦਾ ਯਾਰ ਉਸ ਵੇਲੇ, ਹੁਣ ਨਹੀਂ ਨਾ ਆਉਂਦਾ, ਚਲੋ ਛੱਡੋ ਆਪਾਂ 1.5 ਲੱਖ ਵਾਲਾ ਕਰਦੇ ਹਾਂ, 1.5 ਲੱਖ ਵਾਲਾ ਤਾਂ ਹੋ ਗਿਆ, 5 ਲੱਖ ਵਾਲੀ ਟਰਾਲੀ ਫੁੱਲ ਕਰਕੇ ਦੇਖਦੇ ਹਾਂ ਅਤੇ ਕਿਵੇਂ ਦੇਖਦੇ ਹਾਂ ਪਰਫੋਰਮੈਂਸ ਇਹਦੀ, ਆਜੋ ਚਲੀਏ। ਅਤੇ ਲੋ ਮੁੰਡੇ ਅਸੀਂ ਫਿੱਲ ਕਰ ਦਿੱਤਾ 10 ਲੱਖ ਵਿੱਚੋਂ 9, ਟਰੈਕਟਰ ਦਾ ਹਾਲ ਦੇਖੋ ਕੀ ਹੋ ਗਿਆ, 8 ਹੋ ਗਿਆ, ਇਹਨੂੰ ਬੰਦ ਕਰ ਦਈਏ, ਇਹਨੂੰ ਫਿੱਲ ਬੰਦ ਕਿੱਧਰ ਹੋਣਾ, ਐਮਟੀ ਕਰ ਦਿੰਦੇ ਬਾਈ, ਪਤਾ ਤਾਂ ਲੱਗਣਾ ਨਹੀਂ ਸੀ ਫਿਰ, ਉਹ ਭਾਈ ਸਵਰਾਜ ਕਹਿਤਾ, ਸਵਰਾਜ ਨਿਕਲਦਾ, ਸੋਹਣਾ ਲਿਖਿਆ ਤਾਂ ਬਾਈ, ਕੀ ਹਾਲ ਬਣਾ ਤਾ ਅਸੀਂ, ਓਏ ਬਾਈ ਇਹਦਾ ਪਿਛਲੇ ਐਕਸਲ ਪੱਕਾ ਟੁੱਟਿਆ ਲਓ ਅੱਜ ਮੇਰੇ ਵੀਰੋ, ਅਸੀਂ ਜ਼ੋਰ ਪੂਰਾ ਲਵਾ ਦਿੰਦਾ ਟਰੈਕਟਰ ਖਿੱਲਰ ਦਾ ਖਿਲਾਰ ਦੇਣਾ, ਬਟ ਦੇਖੋ ਸੀ ਬਾਈ ਜਿਹਦਾ ਸੈੱਲ ਦਿੱਤੇ ਹੁੰਦੇ ਬੈਟਰੀ ਵਾਲੇ, ਕੁੱਟ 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 ਚੱਲੀ ਜਾਣਾ ਚੱਲੀ, ਯਾਰ ਮੈਨੂੰ ਤਾਂ ਹਾਸਾ ਆ ਰਿਹਾ, ਕਮਲ ਨੇ ਕਹਿਣਾ ਮੇਰੀ ਟਰੈਕਟਰ ਦੀ ਇੰਨੀ ਬੇਇੱਜ਼ਤੀ ਕਰ ਰਿਹਾ, ਬਾਈ ਜੋ ਚੀਜ਼ ਹੈ ਉਹ ਸੱਚ ਹੈ, ਤੁਹਾਡੇ ਸਾਰਿਆਂ ਸਾਹਮਣੇ ਹੈ, ਹੈ ਨਾ ਮੈਂ ਸੈੱਟ ਕਰਕੇ ਵੀ ਪਾਸ ਕਰਦਾ ਸੀ ਨਾ ਕਿ ਮੈਂ ਆਪ ਵੇਲੇ ਟੈਸਟ ਕੀਤਾ ਸੀਗਾ, ਮੈਂ ਕਿਹਾ ਚੱਲ ਕੋਈ ਨਾ ਯਾਰ ਸਾਰਿਆਂ ਨੂੰ ਹਸਾਉਂਦੇ ਹਾਂ, ਮੈਂ ਇਕੱਲਾ ਕਾਹਤੇ ਹੱਸਾਂ, ਹੈ ਨਾ ਸਾਰੇ ਕੱਢਣ ਕਾਲਾ ਕਮਲ ਨੂੰ ਬਾਈ, ਮੈਂ ਇਕੱਲਾ ਕਿਉਂ ਕੱਢਾਂ, ਅਤੇ ਬਾਈ ਉਹ ਆ ਗਿਆ ਟਰੈਕਟਰ ਦਾ ਸੀਨ, ਤਾਂ ਡਾਂਸਿੰਗ ਟਰੈਕਟਰ, ਡਿੱਚੀ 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 ਡਿੱਚੀ, ਇੱਥੇ ਗਾਣਾ ਲਾ ਦਿਓ ਯਾਰ, ਇਹ ਤਾਂ ਰੀਲ ਬਣ ਜਾਣੀ ਇੱਕ ਵਧੀਆ, ਉਹ ਚਲੋ ਰੂੜੀ ਮਾਰਕਾ ਚੱਲ, ਉਹ ਛੱਡੋ ਛੱਡੋ ਬਾਈ, ਇੱਥੇ ਕਿਹੜੀਆਂ ਗੱਲਾਂ ਕਰ ਰਿਹਾ ਮੈਂ, ਅਤੇ ਯਾਰ ਮੈਨੂੰ ਤਾਂ ਹਾਸਾ ਵਾਧੂ ਆ ਰਿਹਾ, ਜੇ ਆਪਾਂ ਫੁੱਲ ਕਰ ਦਈਏ ਤਾਂ ਉਹ ਬੱਲੇ ਬਸ ਆੜ ਗਿਆ, ਅਤੇ ਤੁਰਨਾ ਹੀ ਨਹੀਂ ਕਰੂ ਨਾ, ਹੋਰ ਥੋੜ੍ਹਾ ਛੇਕ ਜਿਹਾ ਤੇਜ਼ ਹੋਣ ਲੱਗ ਗਿਆ, ਅਤੇ 3300 ਕਿਲੋ ਨਾਲ ਦੇ ਕੀ ਸਕਦੇ, ਟਰੈਕਟਰ ਦਾ ਕੀ ਹਾਲ ਹੋ ਗਿਆ,
बाकी जे तुहानू सारयां नू वीडियो वधिया लगी थोड़ी जी वी तां यार वीडियो नू कर दो लाइक। मिलदे आ तुहानू सारयां नू अगली वीडियो विच, शेयर कर दो, सबसक्राइब कर दो, नवीं वीडियो आ सपोर्ट कर दो थोड़ी जी, जे सपोर्ट वधिया जी तां डेली वी जल्दी आऊंगी। मिलदे आ तुहानू सारयां नू अगली वीडियो, चंगा बाय।